नवा यूनिट है अपना इकली प्रियम। यदि इंट्रोडक्शन पे तो देखो इकली प्रियम होता की है अपन थे जेकर लिखी इन इक्विलिब्रियम स्पीड ऑफ फॉरवर्ड रिएक्शन इज इक्वल टू बैकवर्ड रिएक्शन। मीनिंग देखियो जिवें कोई मैं डेली लाइफ की एग्जाम्पल दिना वा कंटेनर हो गए ये इस तरह वाटर है तो ये कितों तक है लैवल इन्ना क है इन्नी हाइट तक वाटर है ये उपर टैप है ये इतने कोई ना कोई होल है इस जगह पर एक ड्रॉप डिगदी पई एक ड्रॉप होल तो बाहर चल जाती है फिर ड्रॉप डिगदी है तो उन्निया ड्रॉप्स बाहर चली जाती है। मैं दसो कभी लैवल एदा घटूगा जिन्ना बाहर डिगदा पिया उन्ना ही अंदर पैंदा पिया। हुण ये चीज दे विच हुंदा की पिया वा जिवें आपां इत्थे कह सकदे हां इहदा लैवल ऑलवेज रिमेन सेम ये चीज रुकी हुई है कि चलती पई है जिदा जाते हो भी आप कंटेनर को आके देखते दे, तो 2 लीटर पानी है दो दिन बाद आके देखते फिर 2 लीटर पानी है तो उपरों पानी पई जाता हेठां तो निकली जाता। यह चीज स्टैटिक है कि डायनेमिक है मूव करती पई है ना फिर आप इनू कहांगे एक डेली वर्ड वर्तना डायनेमिक। इक्विलिब्रियम दो तरह के होंगे एक स्टैटिक इक्विलिब्रियम होंगे एक डायनेमिक इक्विलिब्रियम होंगे। तो इक्विलिब्रियम च वेखो इत्थे आ सेंस कोई निकलती पई जिन्नी स्पीड ना चीज अगे आउंदी पई उन्नी स्पीड ना बैकवर्ड भी जाती पई आपां इहो लिखदे पए ना भी इहदा लैवल ते सेम रहिंदे आ मीनस स्पीड ऑफ इनू फॉरवर्ड कह तो इनू बैकवर्ड अगे भी आ चीज पैंदी पई बैकवर्ड आ चीज होगी स्पीड ऑफ फॉरवर्ड रिएक्शन इज इक्वल टू स्पीड ऑफ बैकवर्ड रिएक्शन। ए मीनिंग हुंदा जे इक्विलिब्रियम दा जदों ए दोनों स्पीड सेम हो जाण उदों आपां कहिंदे रिएक्शन कित्ते है कि इक्विलिब्रियम दी। ठीक है इत्थे एग्जांपल देखियो होर आपां इहदे च ऐड करिए चीजां टाइप्स ऑफ रिएक्शन टाइप्स ऑफ रिएक्शन। रिएक्शन दो तरह दियां हुंदियां एक हुंदी इररिवर्सिबल रिएक्शन एक हुंदी रिवर्सिबल रिएक्शन। सेकंड टाइप रिवर्सिबल रिएक्शन इररिवर्सिबल ते रिवर्सिबल दे विच फर्क की है एग्जांपल च देखिए कार्बन प्लस ऑक्सीजन की बन गया CO2 कोले का टुकड़ा भी ऑक्सीजन की मदद नाल उन्हों बर्न किया ते कार्बन डाइऑक्साइड गैस बन गई ते कदी भी कार्बन डाइऑक्साइड गैस तो कोले का टुकड़ा नहीं बना सकते आपां। इह रिएक्शन किधर जाती सिर्फ फॉरवर्ड रिएक्शन मूव करती सिर्फ फॉरवर्ड। इधर देखियो इहदे विच नाइट्रोजन प्लस हाइड्रोजन केड़ी गैस बनी अमोनिया गैस नाइट्रोजन गैस ते हाइड्रोजन गैस जुड़ियां अमोनिया गैस बनी ते आपा अमोनिया गैस नूं तोड़ के नाइट्रोजन ते हाइड्रोजन फिर बना सकदे हां इस तरह। हुण इह रिएक्शन दोनों बन्ने मूव कर सकदी इह रिएक्शन फॉरवर्ड भी जा सकदी ते बैकवर्ड भी आ सकदी फिर आपा इक्को रिएक्शन लिखती नाइट्रोजन प्लस हाइड्रोजन आपा इदां दो एरो पाते ए अगे नू जाऊगी ते अमोनिया बन जूगा पिछे नू आऊगी ते नाइट्रोजन ते हाइड्रोजन बन जूगा। एदा मीनिंग की है गावा जेडी रिवर्सिबल रिएक्शन को फॉरवर्ड भी मूव कर सकदी
ਤੇ ਬੈਕਵਰਡ ਵੀ ਮੂਵ ਕਰ ਸਕਦੀ ਜਦੋਂ ਇਹਨਾਂ ਦੀ ਸਪੀਡ ਸੇਮ ਹੋਗੀ ਤੇ ਕਿਹੜੀ ਚੀਜ਼ ਅਟੇਨ ਹੋ ਜਾਣੀ ਇਕਵਿਲੀਬ੍ਰੀਅਮ ਸਮਝ ਲੱਗਦਾ ਨਾ ਇਕਵਿਲੀਬ੍ਰੀਅਮ ਦਾ ਮਤਲਬ ਕੀ ਆ ਜਿੰਨਾ ਕੋਈ ਅੱਗੇ ਨੂੰ ਜਾਊਗਾ ਜਿੰਨੀ ਸਪੀਡ ਨਾਲ ਓਨੀ ਸਪੀਡ ਨਾਲ ਪਿੱਛੇ ਆਉਣਾ ਚਾਹੀਦਾ ਸਾਨੂੰ ਕਦੀ ਇਹ ਅੰਦਾਜ਼ਾ ਨਹੀਂ ਹੋਣਾ ਚਾਹੀਦਾ ਕਿ ਉੱਥੇ ਕੁਝ ਐਕਸਟਰਾ ਹੁੰਦਾ ਪਿਆ ਜਿੱਦਾਂ ਮੰਨ ਲਓ ਜੇ ਇਹਦੀ ਸਪੀਡ ਵੱਧ ਜੇ ਫਿਰ ਲੈਵਲ ਵਧਣ ਲੱਗ ਪਿਆ ਕੁਝ ਐਕਸਟਰਾ ਚੀਜ਼ ਆ ਗਈ ਇਕਵਿਲੀਬ੍ਰੀਅਮ 'ਚ ਨਹੀਂ ਹੈ ਆਪਾਂ ਨੂੰ ਆਹ ਚੀਜ਼ ਜਿਹੜੀ ਨਾ ਇਹਦਾ ਕੁਝ ਅੰਦਾਜ਼ਾ ਨਹੀਂ ਹੋਣਾ ਚਾਹੀਦਾ ਹਿੱਲਣਾ ਤੱਕ ਨਹੀਂ ਚਾਹੀਦਾ ਇੱਥੋਂ ਸਾਨੂੰ ਇਹ ਨਹੀਂ ਪਤਾ ਲੱਗਣਾ ਚਾਹੀਦਾ ਵੀ ਅਮੋਨੀਆ ਬਣ ਗਿਆ ਕਿ ਅਮੋਨੀਆ ਟੁੱਟ ਕੇ ਨਾਈਟ੍ਰੋਜਨ ਹਾਈਡ੍ਰੋਜਨ ਬਣਦੇ ਪਏ ਇੰਨੀ ਸਪੀਡ ਨਾਲ ਹੋਣਾ ਚਾਹੀਦਾ ਅਮੋਨੀਆ ਵੀ ਬਣੀ ਜਾਵੇ ਇਹ ਵੀ ਬਣੀ ਜਾਣ ਬਟ ਉਹ ਚੀਜ਼ਾਂ ਉੱਥੇ ਰੁਕੀਆਂ ਹੋਣੀਆਂ ਚਾਹੀਦੀਆਂ ਕਲੀਅਰ ਹੋ ਗਿਆ ਕਦੀ ਅਮੋਨੀਆ ਘਟਣਾ ਨਹੀਂ ਚਾਹੀਦਾ ਕਦੀ ਆਹ ਚੀਜ਼ਾਂ ਵਧਣੀਆਂ ਨਹੀਂ ਚਾਹੀਦੀਆਂ ਜਿੰਨੀ ਸਪੀਡ ਨਾਲ ਉਹ ਵੱਧਦਾ ਪਿਆ ਓਨੀ ਸਪੀਡ ਨਾਲ ਆਹ ਚੀਜ਼ਾਂ ਵੀ ਇੱਧਰ ਬਣੀ ਜਾਂਦੀਆਂ ਠੀਕ ਹੈ ਹੁਣ ਤੁਹਾਨੂੰ ਕੀ ਪਤਾ ਲੱਗਾ ਇਕਵਿਲੀਬ੍ਰੀਅਮ ਦਾ ਮਤਲਬ ਕੀ ਆ ਮੈਂ ਇੱਥੇ ਕਿਹੜਾ ਵਰਡ ਵਰਤਦਾ ਪਿਆ ਸਪੀਡ ਜੇਕਰ ਆਪਾਂ ਇਹਦੀ ਜਗ੍ਹਾ ਤੇ ਰੇਟ ਲਿਖ ਦਈਏ ਇਹਦੀ ਜਗ੍ਹਾ ਤੇ ਰੇਟ ਲਿਖ ਦਈਏ ਇੱਕੋ ਹੀ ਮੀਨਿੰਗ ਆ ਮੀਨਸ ਰੇਟ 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 ਮਤਲਬ ਸਪੀਡ ਹੀ ਹੁੰਦਾ ਇਹਦੇ ਟਾਈਮ ਆ ਜਾਂਦਾ ਵੀ ਇੰਨੇ ਸਮੇਂ 'ਚ ਉਹ ਅੱਗੇ ਮੂਵ ਕੀਤਾ ਇੰਨੇ ਸਮੇਂ 'ਚ ਉਹ ਪਿੱਛੇ ਮੂਵ ਕੀਤਾ ਠੀਕ ਹੈ ਰੇਟ ਲਿਖਿਆ ਸਪੀਡ ਲਿਖਿਆ ਇੱਕੋ ਮੀਨਿੰਗ ਮੰਨ ਕੇ ਚੱਲਣਾ ਤੇ ਨਾਲ ਹੀ ਤੁਹਾਨੂੰ ਇਹ ਸਮਝ ਲੱਗ ਗਿਆ ਵੀ ਇਕਵਿਲੀਬ੍ਰੀਅਮ ਸਿਰਫ ਕਿੰਨਾ ਰਿਐਕਸ਼ਨਾਂ 'ਚ ਹੁੰਦਾ ਰਿਵਰਸੀਬਲ ਵਿੱਚ ਇਰਰਿਵਰਸੀਬਲ 'ਚ ਨਹੀਂ ਹੁੰਦੀਆਂ ਕਿਉਂਕਿ ਉਹ ਸਿਰਫ ਕਿੱਧਰ ਮੂਵ ਕਰਦੀਆਂ ਫੋਰਵਰਡ ਥੋੜਾ ਹੋਰ ਡਿਟੇਲ ਨਾਲ ਲਿਖੀ ਕੁਝ ਐਗਜ਼ਾਮਪਲਸ ਲਿਖਦੇ ਰਿਵਰਸੀਬਲ ਰਿਐਕਸ਼ਨ ਦੀਆਂ ਜਿੱਦਾਂ ਫਸਟ ਐਗਜ਼ਾਮਪਲ ਨਾਲ ਗ੍ਰਾਫ ਵੀ ਬਣਾਉਣਾ ਨਾਈਟ੍ਰੋਜਨ ਪਲੱਸ ਹਾਈਡਰੋਜਨ ਕੀ ਬਣਦਾ ਪਿਆ ਜੀ ਐਲਐਚ 3 ਅਮੋਨੀਆ ਜਿਹਦੀ ਆਪਾਂ ਗੱਲ ਕਰੀਏ ਫੋਰਵਰਡ ਦੀ ਫੋਰਵਰਡ ਰਿਐਕਸ਼ਨ ਜਦੋਂ ਜਾਂਦੀ ਪਈ ਉਦੋਂ ਕੌਣ ਫੋਰਮ ਹੁੰਦਾ ਪਿਆ ਅਮੋਨੀਆ ਆਹ ਚੀਜ਼ਾਂ ਘਟਦੀਆਂ ਪਈਆਂ ਜੇ ਇਹ ਪਹਿਲੋ ਮੈਕਸੀਮਮ ਆ ਜਿੱਦਾਂ ਨਾਈਟ੍ਰੋਜਨ ਪਲੱਸ ਹਾਈਡਰੋਜਨ ਸਿਰਫ ਮੈਂ ਫੋਰਵਰਡ ਲਿਖਣ ਲੱਗਾ ਐਨਐਚ 3 ਜਦੋਂ ਤੇ ਟਾਈਮ ਹੈਗਾ ਜੀਰੋ ਜੀਰੋ ਆਹ 100% ਆਹ ਵੀ 100% ਤੇ ਆਹ 0% ਉਹ ਕੁਝ ਵੀ ਨਹੀਂ ਹੈਗਾ ਜੀ ਜਿੱਦਾਂ ਜਿੱਦਾਂ ਸਮਾਂ ਬੀਤ ਗਿਆ ਕੋਈ ਨਾ ਕੋਈ ਟਾਈਮ ਜਿਹੜਾ ਵਾ ਟੀ ਬੀਤ ਗਿਆ ਤੇ ਆਹ ਜਿਹੜੀਆਂ ਚੀਜ਼ਾਂ ਦਾ ਨਹੀਂ ਘਟਣਾ ਹੋ ਸਕਦਾ ਇਹ 70% ਰਹਿ ਜਾਣ 70% ਘੱਟ ਗਈਆਂ ਤੇ ਆਹ ਜੀਰੋ ਤੋਂ ਵੱਧ ਗਿਆ 30% ਹੋ ਗਿਆ ਕਲੀਅਰ ਹੋਇਆ ਕੁਝ ਠੀਕ ਹੈ ਜੇਕਰ ਮੈਂ ਗੱਲ ਕਰਾਂ ਬੈਕਵਰਡ ਰਿਐਕਸ਼ਨ ਦੀ ਬੈਕਵਰਡ ਰਿਐਕਸ਼ਨ ਦੀ ਉਹਦੇ ਵਿੱਚ ਕੀ ਹੋਣਾ ਵਾ ਜਿੱਦਾਂ ਪਹਿਲੋ ਆਹ ਚੀਜ਼ ਇੱਦਾਂ ਹੀ ਲਿਖ ਦਿੰਦਾ ਐਨਐਚ 3 ਇਹਦੇ ਤੋਂ ਆਹ ਚੀਜ਼ਾਂ ਬਣਨੀਆਂ N2 ਪਲੱਸ ਇੱਥੇ ਪਹਿਲੋ ਇੱਧਰ ਐਨਐਚ 3 ਵੀ ਲਿਖ ਸਕਦੇ ਬਸ ਉਹਦੇ ਨਾਲ ਥੋੜ੍ਹਾ ਰਲੀ ਜਾਵੇ ਤਾਂ ਇੱਦਾਂ ਲਿਖਿਆ ਜਿੱਦਾਂ ਮੰਨ ਲਓ ਮੈਂ ਕਹਾਂ ਜੇ ਇੱਧਰ ਨੂੰ ਆਉਣਾ ਹੁੰਦਾ ਫਿਰ ਕੀ ਹੋਣਾ ਵੀ ਇਹ ਘਟੂਗਾ ਇਹਨੇ ਘਟਣਾ ਜਿੱਦਾਂ ਇਹ 30% ਹੈ ਨਾ 30% ਤੋਂ 20% ਹੋ ਗਿਆ ਆਹ ਵਧੇ ਨਹੀਂ 80% ਤੇ 80% ਹੋ ਗਏ ਕਲੀਅਰ ਹੋ ਗਿਆ ਠੀਕ ਹੈ ਜੇ ਫੋਰਵਰਡ ਜਾਣਾ ਇਹਨਾਂ ਨੇ ਕੀ ਹੋਣਾ ਡਿਸਅਪੀਅਰ ਇਹਨੇ ਕੀ ਹੋਣਾ ਅਪੀਅਰ ਇਹ ਪਹਿਲੋ ਹੈ ਨਹੀਂ ਅਪੀਅਰ ਹੋਣ ਡੈ ਪਿਆ ਕੁਝ ਲੱਭਣ ਡੈ ਪਿਆ ਆਪਾਂ ਕਹਿ ਸਕਦੇ ਹਾਂ ਰੇਟ ਆਫ ਜਦੋਂ ਇਕਵਿਲੀਬ੍ਰੀਅਮ ਆ ਜਾਊਗਾ ਐਟ ਇਕਵਿਲੀਬ੍ਰੀਅਮ ਇਕਵਿਲੀਬ੍ਰੀਅਮ ਤੇ ਵੀ ਹੁੰਦਾ ਅੱਗੇ ਆਪਾਂ ਸ਼ੁਰੂ ਚ ਵਰਡ ਵਰਤਿਆ ਸਪੀਡ ਆਫ ਰਿਐਕਸ਼ਨ ਫੋਰਵਰਡ ਇਜ ਇਕੁਅਲ ਟੂ ਸਪੀਡ ਆਫ ਬੈਕਵਰਡ ਫਿਰ ਆਪਾਂ ਵਰਡ ਵਰਤ ਲਿਆ ਰੇਟ ਥੋੜਾ ਥੋੜਾ ਐਡ ਕਰੀ ਜਾਂਦਾ ਹੁਣ ਨਾਲੇ ਅੱਗੇ ਅੱਗੇ ਚੈਪਟਰ ਸਮਝ ਆਈ ਜਾਵੇ ਆਹ ਚੀਜ਼ ਹੁੰਦੀ ਅਪੀਅਰ ਤੇ ਆਹ ਚੀਜ਼ਾਂ ਹੁੰਦੀਆਂ ਡਿਸਅਪੀਅਰ ਘਟਦੀਆਂ ਵਾ ਆਪਾਂ ਕਹਿ ਸਕਦੇ ਹਾਂ ਰੇਟ ਆਫ ਅਪੀਅਰੈਂਸ ਅਪੀਅਰੈਂਸ
जे तुम इसे पर्टिकुलर रिएक्शन की गल करते पे नाल कह सकते ऑफ एन एच थ्री इज इक्वल टू रेट ऑफ डिसअपीयरेंस ऑफ नाइट्रोजन एंड हाइड्रोजन। ग्राफ तो देखियो पता लगता ताकि हर चीज समझ च रहे। इतने आप लिख दिने टाइम इस जगह पर लिख दें रेट ऑफ रिएक्शन। हुण दोनों का आप लिखिया रेट सेम होंगे दोनों के। हुण इतने की आ एक चीज जीरो ही वह जीरो तो वधी गई इस तरह। एक चीज जी 100% ही 100% इतने होगा आ जगह पर 100% तो वह की आटी घटती पी उन्हें हेठा रौला घटी गई एक जगह पर दोनों सेम हो गए। आ जे रेट ऑफ अपीयर वाला तो आ हैगा रेट ऑफ डिसअपीयर वाला। जेडे समय पर जेडे टाइम पर दोनों मैच करके उन्हों कहता इक्विलिब्रियम टाइम TEQ। क्लीयर। हुण मैं दूजा ग्राफ बना फिर इन्हों देखियो जिदे च मैं रेट नहीं लिखता इस इन्हों की मात्रा लिखता कंसनट्रेशन। एक बन्ने आजूगा कंसनट्रेशन एक बन्ने आजूगा टाइम। शुरुआत दे विच नाइट्रोजन 100% नाइट्रोजन इतने आ मान लो वह घटी गया इतने पहुँच गया तो फिर कॉन्सटेंट हो गया। जिदा मैं कहा कि वाटर का लैवल नहीं बदलना चाहिए उस तरह नाइट्रोजन एक बार जिथे कॉन्सटेंट हो गया उतों नहीं बदलना चाहिए। फिर सब बदलन जरूर डेगा पर जिन्ना घटता उन्ना बदी जाता जिन्या ड्रॉप थले डिगिया उन्निया एड हो जाएगा। नाइट्रोजन घटता घटता इतने पहुँच गया हाइड्रोजन ही जोड़ा कितने हैगा ही वह भी घटता घटता फिर एक जगह पर कॉन्सटेंट हो गया। अमोनिया बढ़ता बढ़ता एक जगह पर कॉन्सटेंट हो गया। आ जे हाइड्रोजन आ जे नाइट्रोजन आ चीज की होनी चाहिए कॉन्सटेंट कंसनट्रेशन रिमेन सेम। जिदा जिदा हम समा बीती जाना कंसनट्रेशन ही बदलनी चाहिए। जो टाइम कटना दोनों मीट करा दो बट वो कर्व कि रेट ऑफ द रेट ऑफ अपीयरेंस से रेट ऑफ डिसअपीयरेंस तो आ चीज की रिप्रजेंट करती पी नाइट्रोजन ही घटिया 100% का मतलब ये नहीं कि दोनों इतों ही शुरू होने हैं। हो सकता नाइट्रोजन पहले एक मोलर हो गए आप हो गए 0.5 मोलर एक मोलर मतलब इतने आ 0.5 मतलब इतने आ भी घटिया थले आया यह भी घटिया। अमोनिया 0 मोलर तो वध्या वो वध के उपर हो गया। क्लीयर करियो नोट। नैक्सट हैडिंग डालो करैक्टरिस्टिक्स ऑफ कैमिकल इक्विलिब्रियम। जो सू थोड़ा इक्विलिब्रियम पता लगा तो वह करैक्टरिस्टिक्स लिखी है ये डायनेमिक है कि स्टैटिक है मूव करता ही रहता पता नहीं लगता चीज़ा कॉन्सटेंट हो जाएँ रुक जाएँ पर यह मूव कर दिया हों कंसनट्रेशन फिक्स हो जाती जिनी हैगी इंज लगता घटन नहीं दी इंज लगता बदन नहीं दी पर जिनी जल्दी घटती उन्नी जल्दी बद भी जाती। ये की होंगे डायनेमिक पहली लिख लो फिर करैक्टरिस्टिक इट इज डायनेमिक इन नेचर। सेकंड भावें आप इक्विलिब्रियम जिदा देखियो N2+H2 की बनता NH3 आप भावें इनू फॉरवर्ड साइड तो देख के इक्विलिब्रियम पॉइंट अचीव कर लिए बैकवर्ड साइड तो देख के इक्विलिब्रियम पॉइंट अचीव कर लिए कोई फर्क नहीं पैदा। जिदा भावें आ रिएक्शन तो कली तो भी इक्विलिब्रियम आ सकता इहदा की लिखांगे आपां ये अगे नूं जांदी पई इहनूं कहिणा रेट ऑफ आ की हुंदे पई डिसअपीयर डिसअपीयर इज इक्वल टू रेट ऑफ अपीयर। जदों इदां हो गया ते केड़ी चीज अचीव हो जानी इक्विलिब्रियम अचीव हो जाणा। जां आपां इहनूं इदां भी लिख सकते हैं अचीव
ਇਦਾਂ ਹੀ ਹੈ ਨਾ ਆਪਾਂ ਇਹਨੂੰ ਇਦਾਂ ਵੀ ਲਿਖ ਸਕਦੇ NH3 ਤੋਂ ਕੀ ਬਣੂਗਾ ਤੇ ਫਿਰ ਆਪਾਂ ਇਹਦੇ ਥਰੂ ਲਿਖ ਸਕਦੇ ਰੇਟ ਆਫ ਇਹ ਹੁਣ ਡਿਸ ਅਪੀਅਰ ਹੋਣਾ ਤੇ ਇਧਰਲੇ ਅਪੀਅਰ ਹੋਣਗੇ ਰੇਟ ਆਫ ਅਪੀਅਰ ਠੀਕ ਹੈ ਜਿੱਧਰੋਂ ਮਰਜ਼ੀ ਭਾਵੇਂ ਤੁਸੀਂ ਇਹਨੂੰ ਫਾਰਵਰਡ ਚੋ ਇਕਲੀਬ੍ਰੀਅਮ ਲੱਭੋ ਭਾਵੇਂ ਬੈਕਵਰਡ ਚੋ ਇਕਲੀਬ੍ਰੀਅਮ ਲੱਭੋ ਹਰ ਵਾਰ ਅਚੀਵ ਹੋ ਹੀ ਜਾਣਾ ਲਿਖਿਓ ਇਹ ਪੁਆਇੰਟ ਸੈਕਿੰਡ ਲਿਖੋ ਇਕਲੀਬ੍ਰੀਅਮ ਕੈਨ ਬੀ ਅਚੀਵਡ ਫਰੋਮ ਆਈਦਰ ਸਾਈਡ ਇਧਰ ਸਾਈਡ ਲਿਖ ਲਿਓ ਇਕਲੀਬ੍ਰੀਅਮ ਆਈਦਰ ਇਧਰ ਇਕੁਅਲ ਹੁੰਦਾ ਕੈਨ ਬੀ ਅਚੀਵਡ ਫਰੋਮ ਇਧਰ ਸਾਈਡ ਭਾਵੇਂ ਉਹ ਫਾਰਵਰਡ ਆ ਭਾਵੇਂ ਉਹ ਬੈਕਵਰਡ ਆ ਇਹਦੇ ਵਿੱਚ ਸਪੇਸ ਰੱਖ ਲਓ ਜੇ ਦੁਬਾਰਾ ਲਿਖਣਾ ਚਾਹੁੰਦੇ ਆ ਜਦੋਂ ਇਕਲੀਬ੍ਰੀਅਮ ਆਵੇ ਦੋ ਐਰੋ ਹੀ ਆਉਣੇ ਇਸ ਤਰ੍ਹਾਂ ਤੀਸਰੀ ਪ੍ਰੋਪਰਟੀ ਸਮਝ ਲਓ ਪਹਿਲੋਂ ਫਿਰ ਇਹਨੂੰ ਉਤਾਰ ਲਿਓ ਥਰਡ ਲਿਖਿਓ ਥਰਡ ਪ੍ਰੋਪਰਟੀ ਇਨੀਸ਼ੀਅਲ ਕੰਸਨਟ੍ਰੇਸ਼ਨ ਹੈਜ਼ ਨੋ ਇਫੈਕਟ ਇਨੀਸ਼ੀਅਲ ਕੰਸਨਟ੍ਰੇਸ਼ਨ ਹੈਜ਼ ਨੋ ਇਫੈਕਟ ਔਨ ਰਿਲੇਟਿਵ ਕੰਸਨਟ੍ਰੇਸ਼ਨ ਐਟ ਇਕਲੀਬ੍ਰੀਅਮ ਇਨੀਸ਼ੀਅਲ ਕੰਸਨਟ੍ਰੇਸ਼ਨ ਹੈਜ਼ ਨੋ ਇਫੈਕਟ ਐਟ ਇਕਲੀਬ੍ਰੀਅਮ ਹੀ ਲਿਖ ਲਓ ਐਟ ਇਕਲੀਬ੍ਰੀਅਮ ਜਿਵੇਂ ਦੇਖਿਓ ਨਾਈਟ੍ਰੋਜਨ ਆ ਪਲੱਸ ਹਾਈਡ੍ਰੋਜਨ ਆ ਤੇ ਅੱਗੇ ਜਾ ਕੇ ਕੀ ਬਣਿਆ NH3 ਸ਼ੁਰੂਆਤ ਦੇ ਵਿੱਚ ਮੰਨ ਲਓ ਨਾਈਟ੍ਰੋਜਨ ਆਪਾਂ ਲਈ 10 ਮੋਲ 1 ਲੀਟਰ ਚ ਹਾਈਡ੍ਰੋਜਨ ਲਈ 10 ਮੋਲ 1 ਲੀਟਰ ਚ ਇਹ ਮੋਲੈਰਿਟੀ ਲਿਖਦਾ ਪਿਆ ਕੰਸਨਟ੍ਰੇਸ਼ਨ ਤੇ ਆ ਵੀ ਕਿੰਨਾ ਬਣਿਆ 10 ਮੋਲ 1 ਲੀਟਰ ਚ ਤੇ ਇਕਲੀਬ੍ਰੀਅਮ ਕਿੰਨੇ ਸਮੇਂ ਤੇ ਅਚੀਵ ਹੋ ਕਿੰਨੇ ਟੈਂਪਰੇਚਰ ਤੇ ਅਚੀਵ ਹੋਇਆ ਮੰਨ ਲਓ ਇੱਥੇ ਟੈਂਪਰੇਚਰ ਰੱਖਿਆ 25 ਡਿਗਰੀ ਸੈਲਸੀਅਸ ਤੇ ਕਿੰਨੇ ਸਮੇਂ ਤੇ ਇਕਲੀਬ੍ਰੀਅਮ ਅਚੀਵ ਹੋ ਗਿਆ 2 ਮਿੰਟ ਲੱਗੇ ਇਕਲੀਬ੍ਰੀਅਮ ਪੁਆਇੰਟ ਅਟੇਨ ਹੋ ਗਿਆ ਠੀਕ ਹੈ ਆ ਟੀ ਫੋਰ ਟੈਂਪਰੇਚਰ ਜੇ ਆ ਟੀ ਫੋਰ ਟਾਈਮ ਜੇ ਮੈਂ ਦੀ ਕੰਸੈਂਟ੍ਰੇਸ਼ਨ ਬਦਲਦਾ 10 ਦਾ 100 ਕਰਦਾ ਇੱਥੇ ਵੀ 100 ਕਰਦਾ ਤੇ ਅੱਗੇ ਜਾ ਕੇ ਚੀਜ਼ ਜਿਹੜੀ ਉਹ ਵੀ ਬਣੀ 100 200 ਜੋ ਮਰਜ਼ੀ ਮੰਨ ਲਓ ਇੱਥੇ 20 ਬਣਿਆ ਇੱਥੇ 200 ਬਣ ਗਿਆ ਤੇ ਫਿਰ ਵੀ ਕਿੰਨਾ ਇਕਲੀਬ੍ਰੀਅਮ ਕਿੰਨੇ ਸਮੇਂ ਤੇ ਅਚੀਵ ਹੋਣਾ 2 ਮਿੰਟ ਤੇ ਜੇ ਆ ਨਹੀਂ ਨਾ ਬਦਲਦੇ ਨਾਈਟ੍ਰੋਜਨ ਹਾਈਡ੍ਰੋਜਨ ਹੁਣ ਆ ਵੇਖੋ ਇਨੀਸ਼ੀਅਲ ਕੰਸਨਟ੍ਰੇਸ਼ਨ ਬਦਲਦੀ ਆਪਾਂ 10 ਦਾ 100 ਕਰਦਾ 10 ਦਾ 100 ਕਰਦਾ ਇਕਲੀਬ੍ਰੀਅਮ ਪੁਆਇੰਟ ਨੂੰ ਕੋਈ ਇਫੈਕਟ ਨਹੀਂ ਹੋਇਆ ਆਪਾਂ ਇਹੋ ਹੀ ਲਿਖਿਆ ਇਨੀਸ਼ੀਅਲ ਕੰਸਨਟ੍ਰੇਸ਼ਨ ਹੈਜ਼ ਨੋ ਇਫੈਕਟ ਐਟ ਇਕਲੀਬ੍ਰੀਅਮ ਠੀਕ ਕਰੋ ਫੋਰਥ ਕੈਰੈਕਟਰਿਸਟਿਕ ਦੇਖਿਓ ਜਿਵੇਂ ਉਹ ਐਗਜ਼ਾਮਪਲ ਆ N2 ਪਲੱਸ H2 NH3 ਜੇਕਰ ਇਹਦਾ ਮੈਂ ਗ੍ਰਾਫ ਬਣਾਵਾਂ ਕਿੱਦਾਂ ਦਾ ਬਣੂੰਗਾ ਇਹ ਮੈਂ ਰੇਟ ਵਰਸਿਸ ਟਾਈਮ ਟੈਂਪਰੇਚਰ ਬਣਾਉਣ ਲੱਗਾ ਟਾਈਮ ਇੱਥੇ ਕੀ ਆਉਣਾ ਜੀ ਸਮੇਂ ਦੇ ਹਿਸਾਬ ਨਾਲ NH3 ਜਿਹੜਾ 0 ਤੋਂ ਵਧਿਆ ਤੇ ਦੂਜੇ ਜਿਹੜੇ ਆ ਜਿੱਦਾਂ ਪ੍ਰੋਡਕਟ ਹੀ ਰੇਟ ਆਫ ਅਪੀਅਰੈਂਸ ਦੂਜੇ ਕੀ ਹੁੰਦੇ ਡਿਸਅਪੀਅਰ ਆਪਾਂ ਅੱਗੇ ਬਣਾਇਆ ਨਾ ਇੱਦਾਂ ਦਾ ਗ੍ਰਾਫ ਤੇ ਆ ਜਗ੍ਹਾ ਤੇ ਜਿਹੜਾ ਟਾਈਮ ਹੁੰਦਾ ਪਿਆ ਇਹਨੂੰ ਕਿਹਾ ਟਾਈਮ ਜਿੱਥੇ ਇਕਲੀਬ੍ਰੀਅਮ ਅਟੇਨ ਹੋ ਗਿਆ ਹੁਣ ਆਪਾਂ ਇਹ ਰਿਐਕਸ਼ਨ ਬਦਲ ਲਈਏ ਬਦਲੀਏ ਕਿੱਦਾਂ ਬਸ ਕੰਡੀਸ਼ਨ ਚੇਂਜ ਕਰਨੀ ਆਪਾਂ ਉੱਪਰ ਕੋਈ ਕੈਟਾਲਿਸਟ ਪਾ ਦਈਏ ਇੱਥੇ ਕੀ ਆਊਗਾ ਆਪਾਂ ਕਿਹਦੀ ਪ੍ਰੈਜੈਂਸ ਵਿੱਚ ਰਿਐਕਸ਼ਨ ਕਰਾਉਣ ਲੱਗੇ ਕੈਟਾਲਿਸਟ ਦੀ ਪ੍ਰੈਜੈਂਸ ਚ ਕੈਟਾਲਿਸਟ ਕੀ ਕਰਦਾ ਹੁੰਦਾ ਰਿਐਕਸ਼ਨ ਨੂੰ ਸਪੀਡ ਅਪ ਕਰ ਦਿੰਦਾ ਹੁਣ ਇਹ ਕੈਟਾਲਿਸਟ ਕੀ ਕਰੂਗਾ
ਜਿਹੜਾ ਇਕਲੀਬ੍ਰੀਅਮ ਇੱਥੇ ਅਟੇਨ ਹੋਇਆ ਦੀ ਇਹ ਵੀ ਵਿਦਾਊਟ ਕੈਟਾਲਿਸਟ ਇਹ ਗ੍ਰਾਫ ਹੈਗਾ ਵਿਦਾਊਟ ਕੈਟਾਲਿਸਟ ਤੇ ਦੂਜਾ ਗ੍ਰਾਫ ਜਿਹੜਾ ਵਾ ਉਹ ਜਾਂ ਇਹਦੇ 'ਚ ਹੀ ਮੈਂ ਬਣਾ ਦਿੰਦਾ ਇਹ ਅਰਲੀਅਰ ਹੀ ਅਟੇਨ ਹੋ ਜਾਣਾ ਇੱਥੇ ਆ ਇਕਲੀਬ੍ਰੀਅਮ ਪਹਿਲਾਂ ਹੀ ਅਟੇਨ ਹੋ ਗਿਆ ਇਹ ਕੀ ਆ ਵਿਦ ਕੈਟਾਲਿਸਟ ਵਿਦ ਕੈਟਾਲਿਸਟ ਕਲੀਅਰ ਹੋ ਜੂ ਹੈਡ ਇਹਦੇ ਅੰਡਰ ਫੋਰਥ ਦੇ ਪਹਿਲਾਂ ਲਿਖ ਲਓ ਫਿਰ ਆ ਐਗਜ਼ਾਮਪਲ ਆ ਲਿਖਿਓ ਕੈਟਾਲਿਸਟ ਅਨਹੈਂਸ ਅਨਹੈਂਸ ਹੁੰਦਾ ਤੇਜ਼ ਕਰਨਾ ਕੈਟਾਲਿਸਟ ਅਨਹੈਂਸ ਬੋਥ ਫਾਰਵਰਡ ਐਂਡ ਬੈਕਵਰਡ ਰਿਐਕਸ਼ਨ ਕੈਟਾਲਿਸਟ ਅਨਹੈਂਸ ਬੋਥ ਫਾਰਵਰਡ ਐਂਡ ਬੈਕਵਰਡ ਰਿਐਕਸ਼ਨ ਐਂਡ ਹੈਲਪ ਟੂ ਅਚੀਵ ਐਂਡ ਹੈਲਪ ਟੂ ਅਚੀਵ ਇਕਲੀਬ੍ਰੀਅਮ ਅਰਲੀਅਰ ਐਂਡ ਹੈਲਪ ਟੂ ਅਚੀਵ ਇਕਲੀਬ੍ਰੀਅਮ ਅਰਲੀਅਰ ਇੱਕ ਇੱਕ ਹੋਰ ਪ੍ਰੈਕਟਿਸ ਇੱਕ ਲਿਖ ਲਓ ਫਿਫਥ ਵੀ ਲਿਖਿਓ ਇਕਲੀਬ੍ਰੀਅਮ ਕੈਨ ਬੀ ਅਚੀਵਡ ਓਨਲੀ ਇਨ ਕਲੋਜ਼ਡ ਵੈਸਲ ਓਪਨ ਵੈਸਲ ਨਹੀਂ ਚਾਹੀਦਾ ਆਪਾਂ ਨੂੰ ਇਕਲੀਬ੍ਰੀਅਮ ਕੈਨ ਬੀ ਅਚੀਵਡ ਓਨਲੀ ਇਨ ਕਲੋਜ਼ਡ ਵੈਸਲ ਠੀਕ ਹੈ ਕਰ ਲਿਓ ਕੰਪਲੀਟ ਓਨਲੀ ਇਨ ਕਲੋਜ਼ਡ ਵੈਸਲ